हाले तिकन 75 साल 300 बंदियां नू हॉल ऑफ फेम विच सारी दुनिया विच पाया गया है। यह सिर्फ अमेरिका दी नहीं है, यह सारे दुनिया का हॉल ऑफ फेम है बास्केटबॉल का। मैं बंदा वा जिन्हू बॉल भी पूरी तरह पकड़न की जांच नहीं है, मेरा ख्याल से मैं हॉल ऑफ फेम भी जा रहा है। गुरु महाराज की मेरे के उत्ते अटूट कृपा हुई है जिहड़ी कि मैनू गुरु गोबिंद सिंह जी दे करके मैनू उत्थे हॉल ऑफ फेम विच पाया गया। और जो मैं वो गैलरी देख रहा सा मेरे अथरू आ रहे सन कि अज मतलब साड़ी दस्तार इत्थे पहुंच गई है। और यह एक साल वास्ते नहीं, दो साल वास्ते नहीं, यह हुण अगली जनरेशन के बाद जनरेशन अगले 100 साल के बाद तक यह उत्थे रहेगी। जी दोस्तों, समा इस वेले 2:20 हरजिंदर गिल शो 1350 AM के उपर तुसी सुन रहे हो। साडा थोड़ा साथ 2 बजे तो लैके 5 बजे तक हुंदा है। सो इस वेले मेरे नाल साडे टीम मैंबर गुरशीन होरी फोनलाइन के उपर जुड़ चुकी है। तो नाल दी नाल एक बहुत वधिया असी इनफॉर्मेशन जिथे साडे सोशल मीडिया अकाउंट ते भी पिछले दिन सांझी कीती सी, उससे गलबात नूं थोड़ा अगे तोरदे हुए खास मेहमान दे नाल भी थोड़ी गलबात करावांगे। पर पहलां मैं जरूर चाहांगा कि जिस विषय ते असी गल करनी है थोड़ा जिहा गुरशीन होरां दी हैल्प लैने इस विषय नूं इलैबोरेट करन दे विच। ਗੁਰਸ਼ੀਨ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ ਦੇ ਵਿੱਚ। ਥੈਂਕ ਯੂ ਜੀ, ਸਾਰੇ ਲਿਸਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ ਹੈ ਜੀ। ਨਮਸਕਾਰ ਜੀ, ਵੈਲਕਮ। ਤੇ ਗੁਰਸ਼ੀਨ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜਿਸ ਕਈ ਵਾਰੀ ਅਸੀਂ ਦੁਨੀਆ ਭਰ ਦੇ ਵਿੱਚ ਜਦੋਂ ਵਿਚਰਦੇ ਹਾਂ, ਕਾਰੋਬਾਰ ਹੁੰਦੇ ਨੇ ਸਾਡੇ ਜਾਂ ਸਾਡੇ ਸੋਸ਼ਲ ਕਾਜ਼ਸ ਹੁੰਦੇ ਨੇ ਜਾਂ ਕਿਸੇ ਵੀ ਤਰੀਕੇ ਦੇ ਨਾਲ, ਹਰ ਬੰਦਾ ਚਾਹੁੰਦਾ ਹੈ ਕਿ ਯਾਰ ਸਾਡਾ ਪਰਿਵਾਰ ਦਾ, ਮੇਰਾ ਜਾਂ ਭਾਈਚਾਰੇ ਦਾ, ਸਾਡਾ ਕਮਿਊਨਿਟੀ ਦਾ, ਸਾਡੇ ਦੇਸ਼ ਦਾ, ਸਾਡੇ ਸੂਬੇ ਦਾ, ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ ਅਸੀਂ ਨਾਮ ਰੋਸ਼ਨ ਕਰੀਏ। ਜੀ ਬਿਲਕੁਲ। ਇਸ ਗੱਲ ਦੇ ਲਈ ਸਾਨੂੰ ਸਾਰਿਆਂ ਨੂੰ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਮੌਕੇ ਮਿਲੇ ਹੁੰਦੇ ਆ, ਬਟ ਉਹਦੇ ਲਈ ਮਿਹਨਤ ਵੀ ਕਰਨੀ ਪੈਂਦੀ ਹੈ, ਸਟਰਗਲ ਵੀ ਹੁੰਦੀ ਹੈ, ਸਾਨੂੰ ਕਈ ਵਾਰੀ ਬਹੁਤ ਸਾਰੇ ਹਰਡਲਸ ਦਾ ਵੀ ਸਾਹਮਣਾ ਕਰਨਾ ਪੈਂਦਾ, ਕਈ ਵਾਰੀ ਅਸੀਂ ਬਹੁਤ ਸਾਰੇ ਉਤਰਾਅ ਚੜ੍ਹਾਅ ਦੇ ਵਿੱਚੋਂ ਦੀ ਵੀ ਲੰਘਦੇ ਹਾਂ, ਕਾਮਯਾਬੀ ਮਿਲਦੀ, ਕਈ ਵਾਰੀ ਅਸੀਂ ਮਤਲਬ ਡਿਫੀਟ ਵੀ ਹੋ ਜਾਂਦੇ ਹਾਂ, ਕਈ ਵਾਰੀ ਸਾਨੂੰ ਹਾਰਾਂ ਵੀ ਦੇਖਣੀਆਂ ਪੈਂਦੀਆਂ ਜਦੋਂ ਬੰਦਾ ਕੋਈ ਤੁਰਦਾ। ਅੱਜ ਦੀ ਇਹ ਗੱਲ ਕਰਨ ਦਾ ਮਕਸਦ ਮੇਰਾ ਨਾ ਸਿਰਫ ਇੱਕ ਪਰਸਨੈਲਿਟੀ ਬੇਸਡ ਨਾ ਰੱਖ ਕੇ, ਜਦੋਂ ਅਸੀਂ ਇਹਨੂੰ ਇੱਕ ਓਵਰਆਲ ਜਦੋਂ ਅਪਰੋਚ ਦੀ ਗੱਲ ਕਰੀਏ, ਓਵਰਆਲ ਅਸੀਂ ਡੈਡੀਕੇਸ਼ਨ ਦੀ ਗੱਲ ਕਰੀਏ, ਬੇਸ਼ੱਕ ਸਾਡੇ ਨਾਲ ਕਿਤੇ ਪਰਸਨਲ, ਜਦੋਂ ਅਸੀਂ ਪਰਸਨ ਦੀ ਗੱਲ ਕਰਦੇ ਹਾਂ ਤਾਂ ਹੋ ਸਕਦਾ ਕਿਸੇ ਦੇ ਵਿਚਾਰ ਸਹਿਮਤੀ ਜਾਂ ਸਹਿਮਤੀ ਜਿਹੜੀ ਆ ਉਹ ਹੁੰਦੀ ਹੈ, ਬਟ ਜਦੋਂ ਉਹਦੇ ਪਿਛਲੀ ਜਿਹੜੀ ਇੱਕ ਅਪਰੋਚ ਦੀ ਗੱਲ ਕਰੀਏ, ਉਹਦੇ ਪਿੱਛੇ ਜਿਹੜੀ ਇੱਕ ਘਾਲਣਾ ਜਾਂ ਕਿਸੇ ਤਰ੍ਹਾਂ ਦੀ ਇੱਕ ਸਾਡੀ ਇੱਕ ਇੱਕ ਮਾਇੰਡ ਸੈੱਟ ਜਾਂ ਫਿਰ ਇੱਕ ਤਰ੍ਹਾਂ ਦਾ ਜਿਹੜਾ ਪੈਟਰਨ ਜਾਂ ਇੱਕ ਤਰ੍ਹਾਂ ਦੀ ਜਿਹੜੀ ਇੱਕ ਸਿੰਬੋਲਿਕ ਸੁਨੇਹੇ ਦੀ ਗੱਲ ਹੋਵੇ ਜਦੋਂ, ਤਾਂ ਫਿਰ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਕਿਸੇ ਨੂੰ ਕੋਈ ਅਚੀਵਮੈਂਟਸ ਮਿਲਦੀਆਂ ਤਾਂ ਉਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸੋ ਇਹ ਸਾਰੀ ਗੱਲਬਾਤ ਨੂੰ ਤੁਸੀਂ ਆਪਣੇ ਅੰਦਾਜ਼ ਦੇ ਵਿੱਚ ਸਾਡੀ ਅੱਜ ਦੀ ਇਸ ਗੱਲਬਾਤ ਨਾਲ ਜੋੜਨਾ ਚਾਹੋ, ਕਿਵੇਂ ਸ਼ੁਰੂ ਕਰੋਗੇ? ਹਾਂਜੀ ਬਾਜੀ, ਹੁਣ ਸਾਡਿਆਂ ਕੋਲ ਓਪਰਚੁਨਿਟੀਜ਼ ਨੋ ਡਾਊਟ ਹੁੰਦੀਆਂ, ਤੇ ਉਹਦੇ ਵਾਸਤੇ ਪੈਸ਼ਨ ਬਹੁਤ ਜ਼ਰੂਰੀ ਹੈ ਕਿ ਮਤਲਬ ਜਦੋਂ ਸਾਨੂੰ ਕਿਸੇ ਚੀਜ਼ ਲਈ ਆਪਾਂ ਯੂ ਨੋ ਕੋਈ ਓਬਜੈਕਟਿਵ ਹੈ, ਕੋਈ ਗੋਲ ਹੈ ਸਾਡਾ, ਕੋਈ ਡ੍ਰੀਮਸ ਨੇ, ਹੈ ਨਾ, ਉਹਦੇ ਵਾਸਤੇ ਸਾਡੇ ਕੋਲ ਪੈਸ਼ਨ ਹੈ, ਤੇ ਅਸੀਂ ਉਸ ਪੈਸ਼ਨ ਨੂੰ ਇੱਕ ਤਰੀਕੇ ਨਾਲ ਸਾਨੂੰ ਫੁਲਫਿਲਮੈਂਟ ਫੀਲ ਹੁੰਦੀ ਹੈ ਜਦੋਂ ਵੀ ਆਪਾਂ ਉਹ ਚੀਜ਼ ਕਰਦੇ ਹਾਂ, ਰਾਈਟ? ਤਾਂ ਡੈਫੀਨੇਟਲੀ ਉਹਦੇ ਵਿੱਚੋਂ ਗੁੱਡ ਰਿਜ਼ਲਟਸ ਨਿਕਲਦੇ ਨੇ, ਸਾਨੂੰ ਬਹੁਤ ਸਾਰੀਆਂ ਮਤਲਬ ਫੇਮਸ ਕਹਿ ਲਓ, ਫੇਮ ਪਾਪੂਲਰ ਕਹਿ ਲਓ, ਕਿ ਬਹੁਤ ਪੋਜ਼ਿਟਿਵ ਜਿਹੜੇ ਐਟਰੀਬਿਊਟਸ ਹੁੰਦੇ ਆ ਪਰਟੀਕੁਲਰ ਪੈਸ਼ਨ ਤੋਂ ਸਾਨੂੰ ਆਪਣੇ ਆਪ ਨੂੰ ਫੀਲ ਕਰਨ ਨੂੰ ਮਿਲਦੇ ਨੇ, ਤੇ ਸਾਨੂੰ ਡੈਫੀਨੇਟਲੀ ਇੱਕ ਰੈਕਗਨਾਈਜੇਸ਼ਨ ਮਿਲਦੀ ਹੈ ਆਲ ਓਵਰ ਉਸ ਪ੍ਰੋਫੈਸ਼ਨ ਦੇ ਵਿੱਚ, ਇੱਕ ਪਰਟੀਕੁਲਰ ਫੀਲਡ ਦੇ ਵਿੱਚ। ਤੇ ਅੱਜ ਵੀ ਜੋ ਆਪਾਂ ਜਿਸ ਬਾਰੇ ਗੱਲ ਕਰਨ ਜਾ ਰਹੇ ਹਾਂ ਉਹ ਇੱਕ ਹਾਲ ਆਫ ਫੇਮ, ਅਗੇਨ ਅਗਰ ਉਹੀ ਵਰਡ ਆਪਾਂ ਲੈਂਦੇ ਹਾਂ, ਫੇਮਸ ਵਰਡ ਯੂਜ਼ ਹੁੰਦਾ, ਤੇ ਹਾਲ ਆਫ ਫੇਮ ਦੀ ਮੈਂ ਇਸ ਲਈ ਗੱਲ ਕਰ ਰਹੀ ਹਾਂ ਕਿਉਂਕਿ ਮਤਲਬ ਇੱਕ ਇਹੋ ਜਿਹੀ ਥਾਂ ਜਿੱਥੇ ਤੁਹਾਡੇ ਕੋਲ ਮਤਲਬ ਇੰਨੀ ਜ਼ਿਆਦਾ ਤੁਸੀਂ ਇੰਸਪੀਰੇਸ਼ਨ ਨੇ, ਕਿਉਂਕਿ ਤੁਸੀਂ ਉੱਧਰ ਜਾਓ ਤਾਂ ਇਹੋ ਜਿਹੇ ਲੋਕ ਉਸ ਹਾਲ ਆਫ ਫੇਮ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਨੇ, ਜਿਹਨਾਂ ਨੇ ਆਪਣੀ ਫੀਲਡ ਦੇ ਵਿੱਚ ਇੰਨੀ ਮਿਹਨਤ ਕਰਕੇ ਅੱਗੇ ਵੱਧ ਕੇ ਆਪਣੇ ਡ੍ਰੀਮਸ ਕੰਪਲੀਟ ਕਰਕੇ ਕੁਛ ਅਚੀਵ ਕੀਤਾ। ਮਤਲਬ ਇੱਕ ਬਹੁਤ ਹੀ ਪੋਜ਼ਿਟਿਵ ਤੇ ਬਹੁਤ ਹੀ ਇੰਸਪੀਰੇਸ਼ਨਲ ਪਲੇਸ ਹੈ, ਅੱਜ ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਸੋ ਦੋਸਤੋ, ਹਾਲ ਆਫ ਫੇਮ ਦੇ ਬਾਰੇ 'ਚ ਅਸੀਂ ਜਿੱਥੇ ਗੱਲ ਕਰ ਲਈਏ, ਹੋਰ ਵੀ ਅਲੱਗ ਅਲੱਗ ਦੇਸ਼ਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਸੀਂ ਜਦੋਂ ਦੇਖਦੇ ਹਾਂ ਕੋਈ ਕਿਸੇ ਤਰ੍ਹਾਂ ਦੀਆਂ ਰੈਕਗਨੀਸ਼ਨਸ ਦੀ ਗੱਲ ਕਰੀਏ, ਕਿਸੇ ਤਰ੍ਹਾਂ ਦੀਆਂ ਅਚੀਵਮੈਂਟਸ, ਅਵਾਰਡਸ ਦੀ ਗੱਲ ਕਰੀਏ, ਤਾਂ ਹਰ ਇੱਕ ਛੋਟੇ ਤੋਂ ਵੱਡਾ ਅਵਾਰਡ ਜਿਹੜਾ ਇੱਕ ਉਹਦੀ ਆਪਣੀ ਬਹੁਤ ਇੰਪੋਰਟੈਂਸ ਹੁੰਦੀ ਹੈ। ਸੋ ਜਿੱਥੇ ਅਸੀਂ ਅੱਜ ਦੀ ਗੱਲ ਕਰਨੀ ਹੈ, ਸਾਡੇ ਆਪਣੇ ਭਾਈਚਾਰੇ ਨੂੰ ਬਿਲੋਂਗ ਕਰਦੇ ਆ ਸਤਿਕਾਰਯੋਗ ਨੈਬ ਭਾਟੀਆ ਸਾਹਿਬ, ਉਹਨਾਂ ਨੂੰ ਪਿਛਲੇ ਦਿਨੀ ਇੱਕ ਖਾਸ ਤਰ੍ਹਾਂ ਦੀ ਜਿਹੜੀ ਰੈਕਗਨੀਸ਼ਨ, ਜਿੱਥੇ ਅਸੀਂ ਅੱਗੇ ਵੀ ਪਹਿਲਾਂ ਵੀ ਗੱਲ ਕਰਦੇ ਰਹੇ, ਜਿੱਥੇ ਮੈਂ ਨਾਲ ਇਹ ਵੀ ਗੱਲ ਕਰਾਂਗਾ ਕਿ ਬਹੁਤ ਮੌਕੇ ਹੁੰਦੇ ਨੇ ਜਿੱਥੇ ਬੰਦਾ ਆਪਣੇ ਕਾਰੋਬਾਰ ਦੇ ਲੈਵਲ 'ਤੇ, ਆਪਣੇ ਪ੍ਰੋਫੈਸ਼ਨਲ ਅਪਰੋਚ ਦੇ ਤੌਰ ਦੇ ਉੱਤੇ ਜਾਂ ਕਮਿਊਨਿਟੀ ਦੀ ਸਪੋਰਟ ਦੇ ਲਈ ਜਾਂ ਕਮਿਊਨਿਟੀ ਦੇ ਭਾਈਚਾਰੇ ਦੇ ਇੱਕ ਦੂਸਰੇ ਦੇ ਸਾਥ ਦੇ ਲਈ ਅੱਗੇ ਵਧਣ ਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ, ਐਫਰਟਸ ਕਰਦੇ ਹਾਂ, ਉਹਦੇ ਵਿੱਚ ਸਾਨੂੰ ਕਈ ਵਾਰੀ ਵਿਰੋਧ ਵੀ ਸਹਿਣਾ ਪੈਂਦਾ, ਕਈ ਵਾਰੀ ਸਾਨੂੰ ਸਾਡੇ ਹੱਕ 'ਚ ਖੜਨ ਵਾਲੇ ਜਾਂ ਸਾਡੇ ਵਿਰੋਧ 'ਚ ਬੋਲਣ ਵਾਲਿਆਂ ਦਾ ਵੀ ਸਾਹਮਣਾ ਕਰਨਾ ਪੈਂਦਾ। ਬਹੁਤ ਕੁਝ ਚੱਲਦਾ, ਔਨ ਆਫ ਚੱਲਦੀ ਰਹਿੰਦੀ ਹੈ ਲਾਈਫ। ਪਰ ਜਦੋਂ ਮੈਂ ਇੱਕ ਗੱਲ ਨੂੰ ਹਮੇਸ਼ਾ ਇਸ ਗੱਲ ਦਾ ਧਾਰਨੀ ਰਿਹਾ ਕਿ ਤਾਂ ਹੀ ਮੈਂ ਗੱਲ ਕਰਦਾ ਕਿ ਜਦੋਂ ਅਸੀਂ ਕਿਸੇ ਦੇ ਕੋਲੋਂ ਕੋਈ ਰੈਫਰੈਂਸ ਲੈਣਾ, ਜਦੋਂ ਅਸੀਂ ਸਿੰਬੋਲਿਕਲੀ ਇੱਕ ਇੱਕ ਇਨਕਰੇਜਮੈਂਟ ਲੈਣੀ ਹੈ,
ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਸਾਨੂੰ ਆਪਣੀ ਹਰ ਉਸ ਜਿਹੜੀ ਅਚੀਵਮੈਂਟ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਜਿਹੜੀ ਨਾ ਸਿਰਫ ਸਾਡੇ ਲਈ ਬਲਕਿ ਸਾਡੇ ਬਾਕੀ ਦੇ ਪਰਿਵਾਰਾਂ ਜਾਂ ਬਾਕੀ ਦੇ ਭਾਈਚਾਰੇ ਲਈ ਜਾਂ ਕਮਿਊਨਿਟੀ ਦੇ ਲਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਹੋਰ ਅੱਗੇ ਵਧਣ ਦੇ ਲਈ, ਹੋਰ ਬੈਟਰ ਕਰਨ ਦੇ ਲਈ, ਹੋਰ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੀ ਇੱਕ ਪਛਾਣ ਬਣਾਉਣ ਦੇ ਲਈ ਸਾਨੂੰ ਮੋਟੀਵੇਟ ਕਰੇ। ਸੋ ਇਸ ਗੱਲ ਦੇ ਲਈ ਨੈਬ ਭਾਟੀਆ ਸਾਹਿਬ ਨਾਲ ਬਹੁਤ ਛੇਤੀ ਆਪਾਂ ਗੱਲ ਵੀ ਕਰਨੀ ਹੈ, ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦੇਵਾਂਗੇ ਉੱਥੇ ਉਹਨਾਂ ਦੇ ਕੋਲੋਂ ਵੀ ਉਹਨਾਂ ਦਾ ਹੁਣ ਤੱਕ ਦਾ ਜਿਹੜਾ ਇਹ ਹਾਲ ਆਫ ਫੇਮ ਨਾਲ ਉਹਨਾਂ ਦਾ ਨਾਮ ਜੁੜਨਾ ਉਹਦੇ ਬਾਰੇ 'ਚ ਵੀ ਗੱਲ ਕਰਾਂਗੇ। ਪਰ ਮੈਂ ਤੁਹਾਡੇ ਤੋਂ ਥੋੜ੍ਹੀ ਜਿਹੀ ਹੈਲਪ ਚਾਹਾਂਗਾ, ਥੋੜ੍ਹਾ ਇਹਨੂੰ ਹੋਰ ਇਲੈਬੋਰੇਟ ਕਰਨਾ ਚਾਹੋ, ਇਹ ਹਾਲ ਆਫ ਫੇਮ ਕਿਉਂ ਇੰਨਾ ਇੰਪੋਰਟੈਂਟ ਹੈ, ਕਿਉਂ ਅਸੀਂ ਅੱਜ ਗੱਲ ਕਰ ਰਹੇ ਹਾਂ, ਨੈਬ ਭਾਟੀਆ ਹੋਰਾਂ ਨੂੰ ਜੇ ਚੁਣਿਆ ਗਿਆ ਤਾਂ ਉਹਦਾ ਕੀ ਰੈਫਰੈਂਸ ਦੇਖਦੇ ਹੋ ਤੁਸੀਂ? ਜੀ ਬਿਲਕੁਲ, ਹੁਣ ਜਿੱਦਾਂ ਭਾਅ ਜੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਹੁਣ ਇੱਕ ਰਿਕਗਨਾਈਜੇਸ਼ਨ ਮਿਲਣਾ ਹੈ ਨਾ, ਹੁਣ ਆਪਾਂ ਐਗਜ਼ਾਮਪਲ ਲੈਂਦੇ ਹਾਂ ਮਿਊਜ਼ੀਅਮਸ ਦੀ, ਠੀਕ ਹੈ, ਉੱਥੇ ਜੋ ਮਤਲਬ ਨਵੀਆਂ ਕਾਢਾਂ, ਇਨਵੈਂਸ਼ਨ, ਡਿਸਕਵਰੀ, ਐਵੋਲੂਸ਼ਨ ਆਪਾਂ ਜਾ ਕੇ ਵੇਖਦੇ ਹਾਂ ਕਿ ਹਾਂ ਪਹਿਲਾਂ ਇੱਦਾਂ ਹੁੰਦਾ ਸੀ ਹੁਣ ਇੱਦਾਂ ਹੋ ਗਿਆ, ਮਤਲਬ ਉਹ ਚੀਜ਼ ਇੱਕ ਲੈਂਡਮਾਰਕ ਬਣ ਗਈ ਤੇ ਜਿਹੜੇ ਸਾਡੇ ਦਿਮਾਗ 'ਚ ਰਹਿੰਦੀ ਹੈ ਤੇ ਹੋਰ ਆਉਣ ਵਾਲੀ ਸਾਰੀਆਂ ਜਨਰੇਸ਼ਨ ਵਾਸਤੇ ਉੱਥੇ ਦੀ ਉੱਥੇ ਪਈ ਹੈ, ਰਾਈਟ? ਹੁਣ ਆਪਾਂ ਜੋ ਮੈਡਮ ਡੋਸਾਜ ਦੀ ਮਿਊਜ਼ੀਅਮ ਦੀ ਗੱਲ ਕਰ ਰਹੇ ਹਾਂ, ਉੱਥੇ ਜਿਹੜੀਆਂ ਵੱਡੀਆਂ ਪਰਸਨੈਲਿਟੀਜ਼ ਆ, ਮਤਲਬ ਉੱਥੇ ਤੱਕ ਪਹੁੰਚਣਾ ਹੀ ਲੋਕਾਂ ਨੂੰ ਇੱਦਾਂ ਲੱਗਦਾ ਕਿ ਬਹੁਤ ਵੱਡਾ ਮਤਲਬ ਸਾਡੇ ਵਾਸਤੇ ਕਹਿ ਲਓ ਕਿ ਲੋਕਾਂ ਨੇ ਰਿਕਗਨਾਈਜ਼ ਕੀਤਾ, ਇੰਨਾ ਜ਼ਿਆਦਾ ਪਿਆਰ ਮਿਲ ਗਿਆ ਲੋਕਾਂ ਦਾ ਕਿ ਤੁਸੀਂ ਇੰਨੇ ਫੇਮਸ ਹੋ ਗਏ, ਤੁਸੀਂ ਕੁਛ ਅਚੀਵ ਕਰ ਲਿਆ ਕਿ ਇੱਥੇ ਤੁਹਾਡਾ ਜਿਹੜਾ ਸਟੈਚੂ ਹੈ ਉੱਥੇ ਇਸਟੈਬਲਿਸ਼ਡ ਹੈ, ਕਾਫੀ ਜਿਹੜੇ ਐਕਟ੍ਰੈਸਿਸ ਨੂੰ ਵੀ ਲੈ ਕੇ ਆ, ਹੋਰ ਪਲੇਸਿਸ, ਹੋਰ ਵੀ ਲੋਕ ਜਿਹੜੇ ਵੀ ਡਿਫਰੈਂਟ ਡਿਫਰੈਂਟ ਫੀਲਡਸ ਦੇ ਵਿੱਚ ਪਰਫੈਕਟ ਨੇ, ਹੈ ਨਾ? ਸਿਮਿਲਰਲੀ ਹਾਲ ਆਫ ਫੇਮ ਇੱਦਾਂ ਦੀ ਥਾਂ ਹੁੰਦੀ ਹੈ, ਹੁਣ ਜਿੱਦਾਂ ਕੈਨੇਡਾ ਦੇ ਵਿੱਚ ਵੀ ਅਗਰ ਅਸੀਂ ਹਿਸਾਬ ਲਗਾਉਣਾ ਤਾਂ ਬਹੁਤ ਸਾਰੇ ਹਾਲ ਆਫ ਫੇਮ ਨੇ, ਸਪੈਸ਼ਲੀ ਅਗਰ ਉਹਦੀ ਗੱਲ ਕਰਦੇ ਹਾਂ ਆਪਾਂ, ਹਾਕੀ ਹਾਲ ਆਫ ਫੇਮ ਬਹੁਤ ਫੇਮਸ ਹੈ ਇੱਥੇ, ਤੇ ਹੋਰਸ ਰੇਸਿੰਗ ਹਾਲ ਆਫ ਫੇਮ ਹੈ, ਫੁੱਟਬਾਲ ਹਾਲ ਆਫ ਫੇਮ ਹੈ, ਮਤਲਬ ਇਸ ਤਰੀਕਾ ਹੋਰ ਵੀ ਫੇਮਸ ਨੇ ਜਿੱਥੇ ਮਤਲਬ ਕਿ ਜਿਹੜੀ ਪਰਸਨੈਲਿਟੀਜ਼ ਪਰਟੀਕੁਲਰ ਫੀਲਡ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਅਚੀਵਮੈਂਟ ਕੀਤੀ ਆ, ਉਹਨਾਂ ਦੀ ਇੱਕ ਲਾਈਫ ਤੁਸੀਂ ਦੇਖ ਸਕਦੇ ਹੋ, ਆਪਣੀ ਪੂਰੀ ਲਾਈਫ ਡੈਡੀਕੇਟ ਕਰ ਦਿੱਤੀ ਉਸ ਪਰਟੀਕੁਲਰ ਸਪੋਰਟ ਜਾਂ ਉਸ ਪਰਟੀਕੁਲਰ ਆਪਣੇ ਪੈਸ਼ਨ ਨੂੰ, ਭਾਵੇਂ ਉਹ ਸਿੰਗਿੰਗ ਹੈ, ਭਾਵੇਂ ਕੋਈ ਵੀ ਕਿਸੇ ਵੀ ਤਰੀਕੇ ਦਾ ਪੈਸ਼ਨ ਹੋ ਸਕਦਾ, ਉਹਦੇ ਵਾਸਤੇ ਇੱਕ ਹਾਲ ਆਫ ਫੇਮ ਬਣਾਇਆ ਜਾਂਦਾ ਜਿੱਥੇ ਉਹਨਾਂ ਦੀ ਲਾਈਫ ਦੀ ਸਾਰੀਆਂ ਅਚੀਵਮੈਂਟਸ ਨੂੰ ਉੱਥੇ ਫੀਚਰ ਕੀਤਾ ਜਾਂਦਾ। ਉਹਦੇ ਕਰਕੇ ਹੀ ਜਿਹੜੇ ਅੱਜ ਮਤਲਬ ਜਿਹੜਾ ਗੱਲ ਕਰਨ ਜਾ ਰਹੇ ਹਾਂ ਕਿ ਮਤਲਬ ਬਹੁਤ ਹੀ ਡਿਫਰੈਂਟ ਚੀਜ਼ ਹੋਈ ਹੈ, ਕਿਉਂਕਿ ਜਿਹੜੇ US ਦੇ ਵਿੱਚ ਆਹ ਨੀਸਮਿਥ ਹਾਲ ਮੈਮੋਰੀਅਲ ਹਾਲ ਆਫ ਫੇਮ ਹੈ, ਉੱਥੇ ਨੈਬ ਭਾਟੀਆ ਜੀ ਨੂੰ ਰਿਕਗਨਾਈਜ਼ ਕੀਤਾ ਐਜ਼ ਅ ਸੁਪਰ ਫੈਨ, ਮਤਲਬ ਇੱਕ ਪਹਿਲੇ ਫੈਨ ਨੇ ਜਿਹੜੇ ਕਿ ਫੀਚਰ ਹੋ ਰਹੇ ਨੇ ਇਨ ਫਰੰਟ ਆਫ ਆਲ ਦੋਸ ਪਰਸਨੈਲਿਟੀਜ਼, ਜਿਹੜੇ ਪਲੇਅਰਸ ਨੇ, ਕੋਚਿਸ ਨੇ, ਰੈਫਰੀਜ਼ ਨੇ, ਮਤਲਬ ਉਹਨਾਂ ਦੇ ਵਿੱਚ ਇੱਕ ਉਹ ਵੀ ਹੋਣਗੇ, ਇੱਕ ਬਹੁਤ ਹੀ ਵੱਡੀ ਅਪਰਚੁਨਿਟੀ ਕਹਿ ਲਓ, ਬਹੁਤ ਹੀ ਵੱਡਾ ਸਨਮਾਨ ਹੈ ਜਿਹੜਾ ਕਿ ਉਹਨਾਂ ਨੂੰ ਦਿੱਤਾ ਗਿਆ, ਤੇ ਉਹ ਸਾਡੇ ਵਾਸਤੇ ਵੀ ਬਹੁਤ ਪ੍ਰਾਊਡ ਫੈਕਟਰ ਹੈ, ਕਿਉਂਕਿ ਟੋਰੋਂਟੋ ਮੈਨ ਲਿਖ ਕੇ ਉਹਨਾਂ ਨੂੰ ਮਤਲਬ ਯੂ ਨੋ ਸਿਗਨੀਫਾਈ ਕੀਤਾ ਗਿਆ ਹੈ ਅਮੈਰੀਕਾ ਦੇ ਵਿੱਚ, ਮਤਲਬ ਇਟਸ ਰੀਅਲੀ ਗੁੱਡ ਫੋਰ ਆਰ ਕਮਿਊਨਿਟੀ, ਕਿਉਂਕਿ ਉਹਨਾਂ ਦੇ ਜਿਹੜੇ ਆਈਡੀਓਲੋਜੀਜ਼ ਹੈ, ਜੋ ਕਹਿੰਦੇ ਨੇ ਕਿ ਹਾਂਜੀ ਉਹ ਇੱਕ ਡਾਇਵਰਸਿਟੀ ਪ੍ਰਮੋਟ ਕਰਨਾ ਚਾਹੁੰਦੇ, ਕਿ ਜ਼ਰੂਰੀ ਨਹੀਂ ਹੈ ਕਿ ਕੋਈ ਵੀ ਗੇਮ ਹੈ ਹਾਂ ਕਿ ਸਿਰਫ ਕੈਨੇਡੀਅਨਜ਼ ਹੀ ਮਤਲਬ ਯੂ ਨੋ ਦੇਖ ਸਕਦੇ ਨੇ, ਉਹ ਉਸ ਪੈਸ਼ਨ ਨੂੰ ਫੀਲ ਕਰ ਸਕਦੇ ਨੇ, ਅਸੀਂ ਸਾਡੇ ਵਾਸਤੇ ਕ੍ਰਿਕਟ ਹੀ ਹੈ, ਯੂ ਨੋ ਦਿਮਾਗ 'ਚ ਕੁਝ ਚੀਜ਼ਾਂ ਹੋ ਜਾਂਦੀਆਂ ਇਹੋ ਜਿਹੀਆਂ ਕੋਨਸੈਪਟ ਕਿ ਅੱਛਾ ਹੈ ਤਾਂ ਉਸ ਕੰਟਰੀ ਦੀ ਗੇਮ ਹੈ, ਅਸੀਂ ਆਪਣੇ ਆਪ ਨੂੰ ਸਿਗਨੀਫਾਈ ਉਸ ਤਰੀਕੇ ਨਾਲ ਕਰ ਲੈਂਦੇ, ਪਰ ਓਵਰਆਲ ਜਿਹੜੀ ਡਾਇਵਰਸਿਟੀ ਹੈ ਉਹਨੂੰ ਸਾਨੂੰ ਰਿਕਗਨਾਈਜ਼ ਕਰਨ ਦੀ ਬਹੁਤ ਜ਼ਰੂਰਤ ਹੈ, ਉਹੀ ਹੀ ਪ੍ਰਮੋਟ ਕਰਦੇ ਨੇ ਇਸ ਬਾਸਕਿਟਬਾਲ ਸਪੋਰਟ ਦੇ ਵਿੱਚ, ਤੇ ਨਾਲ ਉਹ ਇੱਕ ਫਾਊਂਡੇਸ਼ਨ ਵੀ ਚਲਾਉਂਦੇ ਨੇ ਸੁਪਰ ਫੈਨ ਫਾਊਂਡੇਸ਼ਨ, ਜੋ ਕਿ ਬੱਚਿਆਂ ਨੂੰ ਹੈਲਪ ਕਰਦੀ ਹੈ ਰੈਪਟਰਸ ਦੀ ਗੇਮ ਯੂ ਨੋ ਦੇਖਣ ਲਈ, ਉਹਨਾਂ ਨੂੰ ਕਿਸ ਤਰੀਕੇ ਦੀ ਵੀ ਸਪੋਰਟ ਚਾਹੀਦੀ ਹੈ ਇਨ ਸਪੋਰਟਸ, ਉਹ ਕਰਦੇ ਨੇ, ਮਤਲਬ ਇੱਦਾਂ ਦੇ ਬਹੁਤ ਸਾਰੇ ਕੰਮ ਹੈ ਜਿਹੜੇ ਕਮਿਊਨਿਟੀ ਵਿੱਚ ਪਾਰਟ ਲੈ ਕੇ ਤੇ ਆਪਣਾ ਇੱਕ ਨਾਮ, ਆਪਣੀ ਪਹਿਚਾਣ ਬਣਾ ਰਿਹਾ। ਹੁਣ ਅਗਰ ਕੋਈ ਵੀ ਬਾਸਕਿਟਬਾਲ ਗੇਮ ਇੱਥੇ ਟੋਰੋਂਟੋ ਦੀ ਗੱਲ ਕਰਦਾ ਨਾ, ਤਾਂ ਡੈਫੀਨੇਟਲੀ ਦਿਮਾਗ ਦੇ ਵਿੱਚ ਨੈਬ ਭਾਟੀਆ ਉਹਨਾਂ ਦਾ ਨਾਮ ਆਪ ਹੀ ਆ ਜਾਂਦਾ, ਯੂ ਨੋ ਇਹੋ ਜਿਹੀ ਇੱਕ ਸਨਮਾਨ ਜਿਹੜਾ ਮਿਲ ਜਾਂਦਾ ਨਾ ਬੰਦੇ ਨੂੰ, ਬਹੁਤ ਹੀ ਵਧੀਆ ਅਪਰਚੁਨਿਟੀ ਅਚੀਵਮੈਂਟ ਹੈ। ਰਾਈਟ, ਅਤੇ ਗੁਰਸ਼ੀ ਨੇ ਇਸ ਵੇਲੇ ਨੈਬ ਭਾਟੀਆ ਸਾਹਿਬ ਨਾਲ ਵੀ ਆਪਣੀ ਲਾਈਨ ਮਿਲ ਗਈ ਹੈ, ਅਤੇ ਉਹਨਾਂ ਨੂੰ ਵੀ ਆਪਾਂ ਔਨ ਏਅਰ ਕਰਦੇ ਹਾਂ ਅਤੇ ਨਾਲ ਜਿੱਥੇ ਮੁਬਾਰਕਬਾਦ ਸਾਂਝੀਆਂ ਕਰਦੇ, ਨਾਲ ਉਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ, ਕੀ ਫੀਲ ਕਰ ਰਹੇ ਨੇ ਇਸ ਵੇਲੇ, ਔਰ ਕੀ ਕਹਿਣਾ ਚਾਹੁੰਦੇ ਨੇ ਸਾਡੀ ਕਮਿਊਨਿਟੀ ਨੂੰ, ਭਾਈਚਾਰੇ ਨੂੰ, ਸਾਡੇ ਲਿਸਨਰਸ ਨੂੰ, ਖਾਸ ਤੌਰ ਦੇ ਉੱਤੇ ਉਹਨਾਂ ਨੌਜਵਾਨ ਲੜਕੇ ਲੜਕੀਆਂ ਨੂੰ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਾਹੁੰਦੇ ਨੇ ਕਿ ਅਸੀਂ ਵੀ ਕਿਸੇ ਸਟੇਜ 'ਤੇ ਜਾ ਕੇ, ਕਿਸੇ ਟਾਈਮ 'ਤੇ ਜਾ ਕੇ, ਕਿਸੇ ਮੁਕਾਮ 'ਤੇ ਇੱਕ ਇਸ ਤਰ੍ਹਾਂ ਦੀ ਕੋਈ ਅਚੀਵਮੈਂਟ ਸਾਡੇ ਨਾਲ ਵੀ ਜੁੜੇ, ਉਹਨਾਂ ਦੇ ਕੋਲੋਂ ਥੋੜ੍ਹਾ ਜਿਹਾ ਹੋਰ ਇਨਫੋਰਮੇਸ਼ਨ ਲੈਂਦੇ। ਨੈਬ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ ਹਰਜਿੰਦਰ ਗਿੱਲ ਸ਼ੋਅ ਦੇ ਵਿੱਚ। ਹਰਜਿੰਦਰ ਜੀ ਔਰ ਗੁਰਸ਼ੀਨ ਜੀ ਔਰ ਸਾਰੇ ਸੁਣਨ ਵਾਲਿਆਂ ਨੂੰ ਮੇਰੀ ਫਤਿਹ ਪ੍ਰਵਾਨ ਹੋਏ। ਜੀ ਸਰ, ਵੈਲਕਮ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਤੇ ਸਰ, ਪਹਿਲਾਂ ਮੁਬਾਰਕਬਾਦ ਦੇ ਨਾਲ ਜਿੱਥੇ ਅਸੀਂ ਥੋੜੀ ਜਿਹੀ ਸਾਡੀ ਗੱਲਬਾਤ ਵੀ ਤੁਸੀਂ ਸੁਣੀ ਹੋਣੀ, ਅਸੀਂ ਜ਼ਿਕਰ ਕਰ ਰਹੇ ਸੀ, ਸਾਡੇ ਸਾਰਿਆਂ ਦੇ ਲਈ ਬੜੀ ਇਹ ਮਾਣ ਵਾਲੀ ਗੱਲ ਹੈ ਬੇਸ਼ੱਕ। ਅੱਛਾ, ਇੱਕ ਚੀਜ਼ ਪਾਟੀ ਸਾਹਿਬ, ਇਹ ਵੀ ਗੱਲ ਹੈ ਕਿ ਹੋ ਸਕਦਾ ਬਹੁਤ ਸਾਰੇ ਮੌਕੇ ਤੁਹਾਡੀ ਲਾਈਫ 'ਚ ਵੀ ਇੱਦਾਂ ਦੇ ਹੋਏ ਹੋਣਗੇ ਜਿੱਥੇ ਤੁਹਾਨੂੰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਥੋੜ੍ਹਾ ਬਹੁਤਾ ਕਿਸੇ ਪੁਆਇੰਟ 'ਤੇ ਵਿਰੋਧ ਦਾ ਸਾਹਮਣਾ ਕਰਨਾ
ਜਿਹੜਾ ਇੱਕ ਕਈ ਵਾਰੀ ਨਾ ਜੀ ਜਿਹੜਾ ਮਾਇਨਾ ਹੁੰਦਾ ਜਾਂ ਜਿਹੜੀ ਇੰਪੋਰਟੈਂਸ ਹੁੰਦੀ ਹੈ ਉਹ ਸਾਡੇ ਤੋਂ ਡਿਲੀਵਰ ਨਹੀਂ ਕੀਤੀ ਜਾਂਦੀ, ਅਸੀਂ ਉਹਨੂੰ ਪ੍ਰੋਪਰ ਅੱਗੇ ਪਾਸ ਔਨ ਨਹੀਂ ਕਰਦੇ, ਅਸੀਂ ਉਹਨੂੰ ਅੰਡਰ ਐਸਟੀਮੇਟ ਕਰੀ ਬੈਠੇ ਹੁੰਦੇ ਹਾਂ। ਸੋ ਮੈਂ ਸਾਡੇ ਭਾਈਚਾਰੇ ਲਈ, ਕਮਿਊਨਿਟੀ ਲਈ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਹਾਲ ਆਫ ਫੇਮ ਦੇ ਵਿੱਚ ਪਹੁੰਚਣਾ ਜਾਣਾ ਜਾਂ ਇੱਥੇ ਇਸ ਤਰ੍ਹਾਂ ਦੀ ਰੈਕਗਨੇਸ਼ਨ ਮਿਲਣਾ ਇਜ਼ ਨੋਟ ਅ ਸਮਾਲ ਥਿੰਗ। ਅਤੇ ਪਾੜੀ ਸਾਹਿਬ ਇਸ ਗੱਲ ਦੇ ਲਈ ਤੁਹਾਨੂੰ ਅਸੀਂ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਬਾਦ, ਸ਼ੁਭਕਾਮਨਾਵਾਂ ਦਿੰਦੇ ਹੋਏ ਸਾਡੇ ਪਰਿਵਾਰਾਂ ਦੇ ਨਾਲ ਇਸ ਬਾਰੇ ਥੋੜ੍ਹੀ ਜਿਹੀ ਹੋਰ ਤੁਹਾਡੀ ਭਾਵਨਾ ਇਸ ਵੇਲੇ ਕੀ ਹੈ, ਉਹ ਪਹੁੰਚਦੀ ਕਰਨੀ ਚਾਹਾਂਗੇ। ਦੇਖੋ ਮੈਂ ਇੱਕ ਤੁਹਾਨੂੰ ਸ਼ੁਰੂਆਤ ਕਰਾਂਗਾ ਕਿ ਪਹਿਲਾਂ ਤਾਂ ਮੈਂ ਆਪਣੀ ਕਮਿਊਨਿਟੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਵੀ ਮੈਂ ਕੰਮ ਕੀਤਾ ਕਦੀ ਪਿਛਲੇ 37 ਸਾਲਾਂ ਵਿੱਚ ਇਹ ਮੁਲਕ ਵਿੱਚ ਆ ਗਏ, ਕਮਿਊਨਿਟੀ ਨੇ ਮੈਨੂੰ ਬੜਾ ਸਾਥ ਦਿੱਤਾ ਅਤੇ ਜਿੱਥੇ ਅੱਜ ਮੈਂ ਜਿਹੜੀ ਵੀ ਅੱਜ ਮੈਂ ਲੈਵਲ 'ਤੇ ਪਹੁੰਚਿਆ ਵਾਂ, ਉੱਥੇ ਜਿਸ ਜਿਹੜੀ ਉਚਾਨ 'ਤੇ ਮੈਂ ਪਹੁੰਚਿਆ ਵਾਂ, ਇਹਦੇ 'ਚ ਮੇਰੀ ਕਮਿਊਨਿਟੀ, ਮੇਰੇ ਭਰਾਵਾਂ, ਵੀਰਾਂ, ਭੈਣਾਂ, ਮਾਤਾਵਾਂ ਦਾ ਬਹੁਤ ਹੀ ਵੱਡਾ ਹੱਥ ਹੈ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਵੇ ਔਰ ਮੈਨੂੰ ਸਪੋਰਟ ਮਿਲਦਾ ਹੈ ਸਾਰਿਆਂ ਕੋਲੋਂ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਹਾਲ ਆਫ ਫੇਮ ਹੈ, ਮੈਨੂੰ ਕਿਸੇ ਰਿਪੋਰਟਰ ਨੇ, ESPN ਦੇ ਰਿਪੋਰਟਰ ਨੇ ਉੱਥੇ ਮੈਨੂੰ ਕਿਹਾ, ਜਰਨਲਿਸਟ ਨੇ, ਕਿ ਬਈ ਤੂੰ ਆਪਣੇ ਵਾਈਲਡੈਸਟ ਡ੍ਰੀਮ ਵਿੱਚ ਵੀ ਇਹ ਸੋਚਿਆ ਸੀ? ਇਹ ਕੋਈ ਚੀਜ਼ ਹੈ ਨਾ ਜਿਹੜੀ ਇੱਕ ਆਮ ਫੈਨ ਨਹੀਂ ਸੋਚ ਸਕਦਾ। ਇਹ ਇੱਕ ਜਦੋਂ ਪਲੇਅਰ ਹੁੰਦਾ ਹੈ 18-17 ਸਾਲ ਦਾ, ਕਾਲਜ ਵਿੱਚ ਪੜ੍ਹਦਾ ਹੈ, ਉਹਦਾ ਇੱਕ ਖਾਇਬ ਹੁੰਦਾ ਕਿ ਮੈਂ NBA ਵਿੱਚ ਖੇਡਾਂ। NBA ਜਿਹੜੀ ਕਿ ਨੈਸ਼ਨਲ ਬਾਸਕਿਟਬਾਲ ਐਸੋਸੀਏਸ਼ਨ ਹੈ, ਉਹਦੇ ਵਿੱਚ 5 ਲੱਖ ਬੰਦਾ ਟਰਾਈ ਕਰਦਾ ਹੈ ਕਿ ਮੈਂ NBA ਵਿੱਚ ਜਾਵਾਂ। ਉਹਨਾਂ ਵਿੱਚ ਸਿਰਫ 60 ਬੰਦਾ ਜਾਂਦਾ ਹੈ, 60 ਬੰਦੇ ਜਾਂਦੇ ਨੇ NBA ਵਿੱਚ ਹਰ ਸਾਲ। ਮੈਂ ਥੋੜ੍ਹਾ ਜਿਹਾ ਤੁਹਾਨੂੰ ਇਹ ਨੌਲੇਜ ਦਿਆਂਗਾ ਕਿ ਉਹ ਜਿਹੜੇ ਬੰਦੇ ਜਾਂਦੇ ਨੇ NBA ਵਿੱਚ, ਉਹ ਜਦੋਂ ਖੇਲਣਾ ਸ਼ੁਰੂ ਕਰਦੇ ਨੇ, ਆਪਣੀ ਆਪਣੀ ਜਰਨੀ ਸ਼ੁਰੂ ਕਰਦੇ ਨੇ ਐਜ਼ ਏ NBA ਪਲੇਅਰ, ਜੋ ਬੜੇ ਮਤਲਬ ਲੱਕੀ ਹੁੰਦੇ ਨੇ, ਬੜੇ ਉਹਨਾਂ ਨੇ ਮਿਹਨਤ ਕਰਕੇ ਅੱਗੇ NBA ਤੱਕ ਆਉਂਦੇ ਨੇ, ਅਤੇ ਉਹ ਫਿਰ ਖਾਬ ਲੈਂਦੇ ਨੇ, ਉਹ ਡ੍ਰੀਮ ਕਰਦੇ ਨੇ ਕਿ ਬਈ ਅਸੀਂ ਇੱਕ ਦਿਨ ਚੈਂਪੀਅਨਸ਼ਿਪ ਜਿੱਤੀਏ ਆਪਣੀ ਟੀਮ ਦੇ ਨਾਲ, ਅਤੇ ਜਦੋਂ ਚੈਂਪੀਅਨਸ਼ਿਪ ਜਿੱਤੀਏ ਤੇ ਸਾਨੂੰ ਫਿਰ ਇੱਕ ਮੁੰਦਰੀ ਮਿਲੇਗੀ, ਚੈਂਪੀਅਨਸ਼ਿਪ ਰਿੰਗ ਕਹੀਦਾ ਉਹਨੂੰ, ਔਰ ਅਸੀਂ ਉਹ ਮੁੰਦਰੀ ਮਿਲਣ ਤੋਂ ਪਹਿਲਾਂ ਅਸੀਂ ਇੱਕ ਚੈਂਪੀਅਨਸ਼ਿਪ ਪਰੇਡ ਵਿੱਚ ਵੀ ਜਾਵਾਂਗੇ। ਉਹਦੇ ਬਾਅਦ ਉਹ ਕਹਿੰਦੇ ਨੇ ਜੀ ਉਹ ਬਹੁਤ ਹੀ ਪਲੇਅਰ ਤਗੜਾ ਹੋਵੇ, ਬਹੁਤ ਹੀ ਤਗੜਾ, ਹਾਲੇ ਤੱਕ 75 ਸਾਲਾਂ ਵਿੱਚ 300 ਬੰਦਿਆਂ ਨੂੰ ਹਾਲ ਆਫ ਫੇਮ ਵਿੱਚ ਸਾਰੀ ਦੁਨੀਆਂ ਵਿੱਚ ਪਾਇਆ ਗਿਆ। ਇਹ ਸਿਰਫ ਅਮੈਰੀਕਾ ਦੀ ਨਹੀਂ ਹੈ, ਇਹ ਸਾਰੇ ਦੁਨੀਆਂ ਦਾ ਹਾਲ ਆਫ ਫੇਮ ਹੈ ਬਾਸਕਿਟਬਾਲ ਦਾ। ਸੋ ਉਹ ਕਹਿੰਦੇ ਨੇ ਕਿ ਵੀ ਅਸੀਂ ਜਾਵਾਂਗੇ, ਤੇ ਮੈਂ ਦੇ ਉਹ ਬੰਦਾ ਵਾ ਜਿਹਨੂੰ ਬਾਲ ਵੀ ਪੂਰੀ ਤਰ੍ਹਾਂ ਪਕੜਨ ਦੀ ਜਾਂਚ ਨਹੀਂ ਹੈ ਮੇਰਾ ਖਿਆਲ, ਤੇ ਮੈਂ ਹਾਲ ਆਫ ਫੇਮ ਵੀ ਜਾ ਰਿਹਾ, ਇਹ ਤੇ ਮੈਂ ਸਮਝਣਾ ਕਿ ਮੈਂ ਖਾਬ ਕੀ ਦੇਖਦੇ ਨੇ, ਇਹ ਤੇ ਗੁਰੂ ਮਹਾਰਾਜ ਦੀ ਮੇਰੇ ਦੇ ਉੱਤੇ ਅਟੂਟ ਕਿਰਪਾ ਹੋਈ ਹੈ, ਜਿਹੜੀ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਰਕੇ ਮੈਨੂੰ ਉੱਥੇ ਹਾਲ ਆਫ ਫੇਮ ਵਿੱਚ ਪਾਇਆ ਗਿਆ। ਔਰ ਜਿਸ ਦਿਨ ਐਤਵਾਰ ਨੂੰ ਮੇਰੀ ਰਿਬਨ ਕਟਿੰਗ ਹੋਈ ਹੈ, ਉੱਥੇ ਗੈਲਰੀ ਬਣਾਈ ਗਈ ਹੈ, ਜਿਹਦਾ ਸਾਰਿਆਂ ਨੂੰ ਪਤਾ ਕਿ ਇਹ ਸਾਲ ਜਿਹੜੇ 3 ਬੰਦੇ ਪਲੇਅਰਾਂ ਨੂੰ ਮਾਨ ਦਿੱਤਾ ਗਿਆ, ਉਹਨਾਂ ਵਿੱਚ ਕੋਬੀ ਬ੍ਰਾਇੰਟ ਜਿਹੜੇ ਕਿ ਬਾਸਕਿਟਬਾਲ ਦੇ ਬੜੇ ਵੱਡੇ ਪਲੇਅਰ ਰਹੇ ਨੇ, ਉਹਨਾਂ ਦੀ ਲਾਸਟ ਈਅਰ ਐਕਸੀਡੈਂਟ ਦੇ ਨਾਲ ਉਹਨਾਂ ਦੀ ਔਰ ਉਹਨਾਂ ਦੀ ਧੀ ਦੀ ਮੌਤ ਹੋ ਗਈ ਸੀ, ਔਰ ਉਹਦੇ ਬਾਅਦ ਟਿਮ ਡੰਕਨ ਔਰ ਉਹਦੇ ਬਾਅਦ ਕੈਵਿਨ ਗਾਰਨੈਟ, ਉਹ ਵੀ ਇਸ ਵਾਰ ਸ਼ਾਮਿਲ ਕੀਤੇ ਗਏ ਨੇ। ਤੇ ਜਦੋਂ ਮੈਂ ਉੱਥੇ ਹਾਲ ਆਫ ਫੇਮ ਵਿੱਚ, ਉਹਨਾਂ ਨੇ ਮੇਰੀ ਗੈਲਰੀ ਖੋਲ੍ਹੀ, ਇੱਕ ਗੈਲਰੀ ਬਣਾਈ ਹੈ ਉਹਨਾਂ ਨੇ, ਜਿਹਦੇ ਵਿੱਚ ਕਿ ਉਹਨਾਂ ਨੇ ਮੇਰੀਆਂ ਰਿਬਨ ਕੱਟਣ ਦੇ ਬਾਅਦ ਮੈਨੂੰ ਦਿਖਾਇਆ ਕਿ ਉਹਨਾਂ ਨੇ ਕਿਸ ਤਰ੍ਹਾਂ ਤਿਆਰ ਕੀਤੀ ਹੈ। ਉਹ ਗੈਲਰੀ ਵਿੱਚ ਉਹਨਾਂ ਨੇ ਮੇਰੀ ਜਰਜ਼ੀ ਰੱਖੀ ਹੈ, ਜਿਹੜੀ ਕਿ ਮੈਨੂੰ 98-99 ਵਿੱਚ ਆਈਜ਼ੀਆ ਥੋਮਸ ਨੇ ਦਿੱਤਾ ਸੀ, ਮੈਨੂੰ ਇੱਕ ਟਾਈਟਲ ਦਿੱਤਾ ਸੀ ਸੁਪਰ ਫੈਨ ਦਾ, ਤੇ ਉਹ ਜਰਜ਼ੀ ਨਾਲ ਮਿਲੀ ਸੀ ਮੈਨੂੰ, ਤੇ ਉਹ ਰੱਖੀ ਹੈ ਉਹਨਾਂ ਨੇ। ਨਾਲ ਹੀ ਉਹਨਾਂ ਨੇ ਮੇਰੀ ਇੱਕ ਮੁੰਦਰੀ ਦੀ, ਇੱਕ ਚੈਂਪੀਅਨਸ਼ਿਪ ਮੁੰਦਰੀ ਦੀ ਮੇਰੀ ਉਹਨਾਂ ਨੇ ਰੈਪਲੀਕਾ ਰੱਖੀ ਹੈ, ਨਾਲ ਮੇਰੀ ਕੁਰਸੀ ਜਿਹੜੀ ਮੈਂ ਰੈਪਟਰ ਦੀ ਗੇਮ ਦੀ ਦੇਖਣਾ ਵਾ ਉਹ ਰੱਖੀ ਹੈ, ਤੇ ਨਾਲ ਹੀ ਨਾਲ ਜਿਹੜੀ ਸਭ ਨਾਲੋਂ ਵਧੀਆ ਚੀਜ਼ ਉਹਨਾਂ ਨੇ ਮੈਨੂੰ ਮਤਲਬ ਮਨ ਛੂਹਣ ਵਾਲੀ ਔਰ ਸਾਡੀ ਕਮਿਊਨਿਟੀ ਦਾ ਮਾਨ ਵਧਾਉਣ ਵਾਲੀ, ਉਹਨਾਂ ਨੇ ਮੇਰੀ ਚੈਂਪੀਅਨਸ਼ਿਪ ਵਾਲੀ ਦਸਤਾਰ ਰੱਖੀ ਹੈ। ਵੈਰੀ ਗੁੱਡ। ਤੇ ਉਹ ਮਤਲਬ ਪਹਿਲੀ ਵਾਰ ਹੋ ਰਹੀ ਹੈ, ਹੋਰ ਮੈਨੂੰ ਮਤਲਬ ਇੱਕ ਬੰਦਾ ਜਿਹੜਾ ਬਾਸਕਿਟਬਾਲ ਨਹੀਂ ਖੇਡਦਾ, ਸਿਰਫ ਦੇਖਦਾ ਹੀ ਹਾਂ, ਮੈਂ 25 ਸਾਲ ਕੋਈ ਗੇਮ ਨਹੀਂ ਛੱਡੀ, ਕੋਈ ਮਿਨਟ ਆਫ ਦਾ ਗੇਮ ਨਹੀਂ ਛੱਡਿਆ, ਤੇ ਮੈਂ ਮੈਨੂੰ ਚੈਂਪੀਅਨਸ਼ਿਪ ਵੀ, ਮੈਂ ਚੈਂਪੀਅਨਸ਼ਿਪ ਜਿਸ ਦਿਨ ਜਿੱਤੇ ਹਾਂ ਅਸੀਂ ਜੂਨ ਪਿਛਲੇ ਆਲਮੋਸਟ 2 ਸਾਲ ਪਹਿਲਾਂ, ਤੇ ਮੈਂ ਉੱਥੇ ਫਲੋਰ ਦੇ ਸਾਂ, ਉਹਦੇ ਬਾਅਦ ਮੈਨੂੰ ਉਹਨਾਂ ਨੇ ਗ੍ਰੈਂਡ ਮਾਰਸ਼ਲ ਵੀ ਬਣਾਇਆ ਪਰੇਡ ਦਾ, ਜਿਹੜਾ ਕਿ ਪਹਿਲੀ ਵਾਰ ਹਿਸਟੋਰਿਕ ਹੋਇਆ ਕਿ ਕੋਈ ਵੀ ਟੀਮ ਸਪੋਰਟਸ ਦੀ ਉਹਨੂੰ ਗ੍ਰੈਂਡ ਮਾਰਸ਼ਲ ਬਣਾਏ। ਉਹਦੇ ਬਾਅਦ ਮੈਨੂੰ ਉਹਨਾਂ ਨੇ 22 ਅਕਟੋਬਰ 2019 ਨੂੰ ਚੈਂਪੀਅਨਸ਼ਿਪ ਪਲੇਅਰਾਂ ਨੂੰ ਮੁੰਦਰੀ ਜਿਹੜੀ ਦਿੰਦੇ ਨੇ ਰੈਪਟਰਸ ਵਾਲਿਆਂ ਨੇ, ਉਹੀ ਮੁੰਦਰੀ ਮੈਨੂੰ $80,000 ਵਾਲੀ ਦਿੱਤੀ, ਔਰ ਹੁਣ ਇਹ ਹੋਇਆ। ਇਹ ਮੈਂ ਸਮਝਣਾ ਬੜੀ ਅਨਹੋਣੀ ਚੀਜ਼ ਹੈ, ਹੁਣ ਮੈਨੂੰ ਹਾਲ ਆਫ ਫੇਮ ਦੀ ਮੁੰਦਰੀ ਵੀ ਮਿਲੀ ਹੈ, ਔਰ ਜਦੋਂ ਮੈਂ ਉਹ ਗੈਲਰੀ ਦੇਖ ਰਿਹਾ ਸਾਂ, ਮੇਰੇ ਅਥਰੂ ਆ ਰਹੇ ਸਨ ਕਿ ਅੱਜ ਮਤਲਬ ਸਾਡੀ ਦਸਤਾਰ ਇੱਥੇ ਪਹੁੰਚ ਗਈ ਹੈ, ਔਰ ਇਹ 1 ਸਾਲ ਵਾਸਤੇ ਨਹੀਂ, 2 ਸਾਲ ਵਾਸਤੇ ਨਹੀਂ, ਇਹ ਹੁਣ ਅਗਲੀ ਜਨਰੇਸ਼ਨ ਤੇ ਬਾਅਦ ਜਨਰੇਸ਼ਨ, ਅਗਲੇ
सौ सालां दे बाद तक है उत्थे रहेगी। वेरी गुड सर, वाकई ता ही मैनू भी मेरा मन सी उस दिन तो ही जिथे असी सेम डे पहला अपने पेज के उपर भी शेयर की थोड़ी ये खबर उत्थे नाल मेरा मन सी कि थोड़े नाल गल भी की जाए तो साडे भाईचारे लिए कम्यूनिटी तक ये जानकारी किसी ना किसी रूप दे विच वैसे तो पहुँची भी होनी है पर जेकर किसी तक नहीं पहुँची तो उन्हू असी जरूर पहुँचती करिए। कुछ होर सर कहना चाहो, मैं पता गल्ला बहुत कीतियां जा सकदियां। सारी कम्यूनिटी, मैं सिर्फ अपनी कम्यूनिटी का नहीं, मैनू इन्ने इंडिया तो भी अज मैं 6-7 इंटरव्यूआं दित्तियां ने, चंडीगढ़ में इंटरव्यू दित्ती है, दिल्ली दित्ती ने, बंबई दित्तियां ने, और फिलीपींस दित्ती है, मलेशिया दित्ती है। सिख कौम में एक नवा जोश आया है, जोश भर गया, लोगों में जोश भर गया है कि बई ए सारी दुनिया में पहली बार ए कमाल होया वे कि मैनू मेरी दस्तार नू और सुपरफैन नाब पार्टियां नू उत्थे पाया गया है। और नाल ही उत्थे मेरा एक उन्होंने टीवी का 10 मिनट का मेरा वीडियो प्ले करता वे जिहड़ा कि सारा मेरे वास्ते दिखांदा है। सो मैं समझना कि साड़ी कौम वास्ते बड़ा चंगा होया है क्योंकि जिहड़े भी 3-4 लाख बंदा हर साल उत्थे जांदा है म्यूजियम विच और हुण उन्हां नू देखणगे कि पगड़ी दस्तार पई हुई है ते उन्हां नू साडे सिक्खी बारे कुछ ज्यादा पता भी लगेगा। और साडा मेरा मान नहीं है, मेरे नाल सारी कम्यूनिटी, मेरे नाल सारी सिख कौम हॉल ऑफ फेम दे विच अंदर गई है। वेरी गुड सर, बहुत मुबारकबाद एक बार फिर। गुरशीन तुसी भी कुछ होर कहना चाहो तो फिर आप इजाजत लीए, तुसी बड़ी मेहनत दे नाल बड़े वधिया पॉइंट्स जिहड़े हाईलाइट भी किए सी ते तुसी भी अपने वालों मुबारकबाद दिओ जे भाटिया साहब नूं। जी बिल्कुल, कंग्रेचुलेशन सर। तो नाले एक ना जो मैं इन्हों की गल्ला सुन रही थी, मतलब उही हुंदा कि जिदा सब तो पहला इन्होंने गल की एक गोल हुंदा ते असीं उस गोल लई मेहनत करदे अपने दिमाग च, हजे इन्होंने एक तरीके ना यूनीवर्स दे विच ओह सिग्नल्स भेजे कि हाँ जी उन्होंने उस चीज़ दे नाल सपोर्ट दे नाल इन्ना प्यार है तो प्यार नूं किन्ना ज़्यादा ऑनर अगे मिले। जरूरी नहीं है कि यू नो पहला तो कोई चीज़ इदा दी क्रिएट होवे, पहला तो कोई मैडल या कोई ट्रॉफी क्रिएट होवे आपां उस डायरेक्शन वल जाने आ, असीं अपने प्यार नाल ही एक डायरेक्शन अपने लई क्रिएट कर देने आ। ते होर वैंकूवर मैं 6-7 इंटरव्यूआं कीतियां ने, उत्थे शेरे पंजाब रेडियो स्टेशन नाल कल कीती, अज कल कैलगरी विच भी मैं कीती, एडमंटन विच भी कीती। मैं देख रहा कि कम्यूनिटी का किन्ना प्यार और साथ है और उन्हां ही मान है जिन्ना कि मैनू मान है कि वह इन्ने खुश ने कि साडे कम्यूनिटी का बंदा उत्थे गया है। और साडा इहदे च मैं समझना कि साडी पछाण कैनेडा नहीं सिर्फ सारी दुनिया विच सिखां दी जिथे भी अगे पछाण इन्नी वधी है, जिस तरह के असी लंगर वास्ते ते जाने जांदे सां हरजिंदर जी, पर हुण असी ऑक्सीजन लंगर वास्ते सिख कम्यूनिटी नूं इन्ना लोकी एप्रीशिएट कीता भी सारी दुनिया विच सारी सरकारां ने। सो मैं बड़ा इह गल दे खुश हाँ और मैं शुक्रगुजार हाँ गुरु महाराज का कि मैं सिख कौम में अपना जन्म लिया है और मेरी सिख कौम जिन्हों का कि पहली चीज ही होंगी है सवेरे अरदास होंगी है नानक नाम चढ़दी कला तेरे भाने सरबत का भला दे, ए कौम सारे का सोचती है। और मैं सब नू यकीन देना कि बई मैं सारी कौम दे नाल सारी ह्यूमैनिटी दे नाल सारे फैनस रैप्टर्स बैसकेटबॉल के फैन के नाल हॉल ऑफ फेम विच गया वा, जिस तरह के जो मैं चैंपियनशिप मुंदरी मिली सी ते मैं कहा सी है मैं नहीं, मेरी मुंदरी नहीं है, मुंदरी सारे फैना की है, उस तरह हॉल ऑफ फेम की मुंदरी मेरी नहीं है सारे की है। जो किसी ने पानी होएगी देखनी होएगी दे वो आगे कर सकता है। तो मैं दूजी गल कहना चाहना कि मेरा एक मिशन जिंदगी विच पिछले कई साल तो है टू ब्रिंग द वर्ल्ड टूगैदर थ्रू द गेम ऑफ बास्केटबॉल, यह मेरा मिशन है और मैं यह करता रहांगा जब तक मैं टिल आई एम लाइव आई एम गोइंग टू कंटिन्यू डूइंग दैट। और यह मिशन ने मैं एक मैनू फरीदकोट विच वर्ल्ड विजन दे नाल मिल गए 135 वॉशरूम बनाने का कुड़ियां दे स्कूल विच भी मौका दिता वर्ल्ड विजन ने और मैं उहदा भी शुक्रगुजार हाँ कम्यूनिटी का कि असी फरीदकोट विच सारिया ने मिल गए 135 वॉशरूम बनाए ने। और कई लोगों को इहदा नहीं पता होएगा कि नैब भाटिया फाउंडेशन इहदे विच बड़ी चढ़ चल वध के इनवॉल्व है और असी 135 वॉशरूम फरीदकोट विच बनाए क्योंकि कुड़ियां स्कूले छड़ दिंदियां सन 11 साल दियां क्योंकि उत्थे वॉशरूम नहीं सन। ते हुण हर एक कुड़ी फरीदकोट विच स्कूल जा सकती है क्योंकि उत्थे सारे स्कूलां विच वॉशरूम ने। और उही प्रोजेक्ट असी अगस्त विच अलवर विच शुरू करन लगे हां जिथे कि असी 200 वॉशरूम बनावांगे कि कुड़ियां उत्थे दियां वी स्कूले जा सकन। सो मैं समझना कि मैनू इह जिहड़ा कम्यूनिटी दा सपोर्ट है देंदे रहना, मेरे ते हथ रखना और मैनू अपनी अरदासां विच कायम रखना जी। सर मेरे नाल साडे कॉलर ने गुरजोत जी रेगुलरली सानू सुनदे रहिंदे, उह कहिंदे जी देखदे आं तुहाडे नाल मुबारकबाद सांझियां करनियां ने। गुरजोत जी तुसीं आउंदे रहो जी। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਭਾੜੀਆ ਸਾਹਿਬ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਤੇ ਚੜ੍ਹਦੀ ਕਲਾ ਜੀ, ਪਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਬਹੁਤ ਵਧੀਆ, ਬੜਾ ਮਨ ਖੁਸ਼ ਹੋਇਆ ਜੀ।
ਇਹਦੇ ਨਾਲ ਸਾਡੇ ਸਾਰੀ ਪੂਰੀ ਸਿੱਖ ਕਮਿਊਨਿਟੀ ਦਾ ਬੜਾ ਮਾਣ ਵਧਿਆ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਦਿਲੋਂ ਸ਼ੁਭ ਕਾਮਨਾਵਾਂ ਦੇ ਨਾਲ ਧੰਨਵਾਦ ਕਰਦਾ ਜੀ ਔਰ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਕਿ ਮਹਾਰਾਜ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਇਸੇ ਤਰ੍ਹਾਂ ਦੇ ਜਿਹੜਾ ਜੋ ਜਿਹੜਾ ਇਹਨਾਂ ਦਾ ਮਿਸ਼ਨ ਹੈ ਜਿਹੜਾ ਵੀ ਆਪਣਾ ਮਿਸ਼ਨ ਲੈ ਕੇ ਤੁਰੇ ਆ ਉਹ ਪਰਮਾਤਮਾ ਜ਼ਰੂਰ ਪੂਰੇ ਕਰਨ ਧੰਨਵਾਦ ਸ਼ੁਕਰੀਆ ਸਰ ਬਹੁਤ ਮਿਹਰਬਾਨੀ ਥੈਂਕ ਯੂ ਸੋ ਮਚ ਬਹੁਤ ਸ਼ੁਕਰੀਆ ਵੈਲ ਸੈਡ ਪਟੇ ਸਾਹਿਬ ਇੱਕ ਵਾਰ ਫਿਰ ਅਸੀਂ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਦੇ ਨਾਲ ਇਸ ਗੱਲ ਦੇ ਲਈ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਆਪਾਂ ਕਈ ਵਾਰੀ ਗੱਲ ਹੁੰਦੀ ਹੈ ਕਿ ਮੈਂ ਜਿੱਥੋਂ ਗੱਲ ਸ਼ੁਰੂ ਵੀ ਕੀਤੀ ਸੀ ਵੀ ਅਸੀਂ ਸਾਰੇ ਜਣੇ ਆਪੋ ਆਪਣੇ ਤਰੀਕੇ ਨਾਲ ਕਿਤੇ ਨਾ ਕਿਤੇ ਆਪਣਾ ਨਾਮ ਆਪਣੇ ਭਾਈਚਾਰੇ ਦਾ ਕਮਿਊਨਿਟੀ ਦਾ ਨਾਮ ਉੱਚਾ ਤੇ ਰੋਸ਼ਨ ਕਰਨ ਦੇ ਲਈ ਕੋਸ਼ਿਸ਼ ਕਰਦੇ ਰਹਿੰਦੇ ਹਾਂ ਤੇ ਤੁਸੀਂ ਇਹਦੇ ਵਿੱਚ ਕਾਮਯਾਬ ਹੋਏ ਹੋ ਤੁਸੀਂ ਸਾਨੂੰ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਪ੍ਰਾਊਡ ਮੂਮੈਂਟ ਜਿਹੜੇ ਸਾਂਝੇ ਕਰਨ ਦਾ ਮੌਕਾ ਦਿੱਤਾ ਇਹਦੇ ਲਈ ਤੁਹਾਡਾ ਧੰਨਵਾਦ ਵੀ ਹੈ ਤੇ ਇੱਕ ਕਾਲਰ ਹੋਰ ਨੇ ਮੈਂ ਬੇਨਤੀ ਕਰਦਾ ਜੀ ਮੈਂ ਥੋੜੇ ਜਿਹੇ ਲੰਬੀ ਚੱਲ ਗਈ ਗੱਲਬਾਤ ਤੇ ਇੱਕ ਕਾਲ ਲੈ ਲੈਣਾ ਮੈਂ ਹੋਰ ਹਾਂਜੀ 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 ਨਿਰੰਕਰ ਬਾਈ ਜੀ ਨੇ ਨਿਰੰਕਰ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਵੀ ਜੇ ਹੋਰ ਵੀ ਫਿਰ ਸਾਡਾ ਸਰੋਤਾ ਚਾਹੁੰਦਾ ਜੀ ਆਪਾਂ ਇੱਦਾਂ ਕਰਦੇ ਹਾਂ 5 ਮਿੰਟ ਲਈ ਕਾਲਜ ਲੈ ਲੈਂਦੇ ਹਾਂ ਤੁਸੀਂ ਕੋਈ ਆਪਣੇ ਵਿਚਾਰ ਸਾਂਝੇ ਕਰਨੇ ਚਾਹੋ 2:40 ਹੋਏ ਆ 45 ਮਿੰਟ ਤੱਕ ਅਸੀਂ ਵਾਈਂਡ ਅਪ ਕਰ ਦਿਆਂਗੇ 905-601-1350 ਤੇ ਅਗਰ ਤੁਸੀਂ ਵੀ ਭਾਟੀਆ ਸਾਹਿਬ ਨੂੰ ਮੁਬਾਰਕਬਾਦ ਦੇਣੀ ਹੋਵੇ ਜਾਂ ਤੁਹਾਡੇ ਮਨ 'ਚ ਕੋਈ ਹੋਰ ਆਪਣੇ ਵਿਚਾਰ ਨੇ ਇਹਦੇ ਲਈ ਅਸੀਂ ਹੋਰ ਕਿਵੇਂ ਕਮਿਊਨਿਟੀ ਜਾਂ ਭਾਈਚਾਰਾ ਅੱਗੇ ਕੰਮ ਆਪਣੇ ਕਰਦੇ ਰਹੇ ਤੁਸੀਂ ਕਾਲ ਕਰ ਸਕਦੇ ਹੋ 905-601-1350 ਜੀ ਨਿਰੰਕਰ ਜੀ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਭਾਰੀਆ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਮੁਬਾਰਕਾਂ ਸਰ ਜੀ ਤੁਹਾਨੂੰ ਜਿਹੜੀ ਰੈਕਗਨੀਸ਼ਨ ਤੁਹਾਨੂੰ ਮਿਲੀ ਆ ਸਾਡੇ ਸਾਰਿਆਂ ਲਈ ਬੜੀ ਮਾਣ ਦੀ ਗੱਲ ਹੈ ਜੀ ਬਾਕੀ ਜਿਹੜੀ ਪੱਗ ਨੂੰ ਪਛਾਣ ਮਿਲਦੀ ਹੈ ਨਾ ਦੁਨੀਆਂ ਦੇ ਵਿੱਚ ਉਹ ਸਭ ਤੋਂ ਵੱਡੀ ਗੱਲ ਹੋ ਜਾਂਦੀ ਹੈ ਜੀ ਉਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ ਪੱਗ ਦੀ ਦੁਨੀਆਂ ਦੇ ਵਿੱਚ ਪਛਾਣ ਬਣਦੀ ਹੈ ਨਾ ਜਿੱਦਾਂ ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ ਭਾਵੇਂ ਕੀਤਾ ਉਹਨਾਂ ਕੁਛ ਨਹੀਂ ਸੀਗਾ ਪਰ ਪੱਗ ਦੀ ਪਛਾਣ ਜਿਹੜੀ ਉਹਨਾਂ ਦੇ ਥਰੂ ਬਣੀ ਨਾ ਉਹ ਬੜਾ ਇੱਕ ਮਤਲਬ ਇੱਕ ਤਰ੍ਹਾਂ ਦਾ ਸਿੱਖਾਂ ਦੇ ਲਈ ਮਾਣ ਦੀ ਗੱਲ ਹੈ ਤੇ ਨਾਲੇ ਪਤਾ ਲੱਗਦਾ ਲੋਕਾਂ ਨੂੰ ਕਿ ਅਸੀਂ ਕੌਣ ਲੋਕ ਹਾਂ ਕਿ ਸਾਡੇ ਜਿਹੜੇ ਹੈਗੇ ਕੰਮ ਕਾਰ ਕਿੱਦਾਂ ਦੇ ਅਸੀਂ ਕਿੱਦਾਂ ਦੇ ਲੋਕ ਹਾਂ ਅਸੀਂ ਵਾਇਲੈਂਟ ਨੂੰ ਤਾਂ ਬਿਲਕੁਲ ਲਾਈਕ ਨਹੀਂ ਕਰਦੇ ਜਿੱਦਾਂ ਹੁਣ ਤੁਸੀਂ ਗੇਮ ਦੇ ਥਰੂ ਪ੍ਰਮੋਟ ਕਰ ਰਹੇ ਹਾਂ ਸਾਰੀ ਪੰਜਾਬੀਅਤ ਨੂੰ ਸੋ ਰੀਅਲੀ ਐਪਰੀਸ਼ੀਏਟ ਸਰ ਐਂਡ ਵਾਂਸ ਮੋਰ ਤੁਹਾਨੂੰ ਕੰਗ੍ਰੈਚੁਲੇਟ ਕਰਦਾ ਮੈਂ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਜੀ ਇੱਕ ਕਾਲਰ ਹੋਰ ਨੇ ਸੁਖਬੀਰ ਸਿੰਘ ਦੋਸਤੋ ਹੋਰ ਵੀ ਸਾਡਾ ਸਰੋਤਾ ਜੇ ਕਾਲ ਕਰਨੀ ਚਾਹੋ ਤਾਂ 905-601-1350 ਜੀ ਸੁਖਬੀਰ ਜੀ ਤੁਸੀਂ ਆਉਂਦੇ ਰਹੋ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਟੀਆ ਸਾਹਿਬ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਭਾਟੀ ਸਾਹਿਬ ਬੜੀ ਮਾਣ ਮਹਿਸੂਸ ਹੋ ਰਿਹਾ ਤੁਹਾਡੇ ਨਾਲ ਗੱਲ ਕਰਕੇ ਔਰ ਮਤਲਬ ਸਮਾਂ ਬੜਾ ਕੀਮਤੀ ਹੈ ਤੇ ਮਤਲਬ ਮੈਂ ਥੋੜਾ ਇਹੀ ਕਹੂੰਗਾ ਵੀ ਮੈਨੂੰ ਬਹੁਤ ਖੁਸ਼ੀ ਆ ਤੇ ਸਾਡੀ ਕਮਿਊਨਿਟੀ ਨੂੰ ਤੁਸੀਂ ਪਰਮਾਤਮਾ ਤੁਹਾਨੂੰ ਲੰਮੀ ਉਮਰ ਬਖਸ਼ੇ ਔਰ ਤੁਸੀਂ ਜਿਹੜਾ ਪੱਗ ਦੀ ਪਛਾਣ ਕੀਤੀ ਬਣਾਈ ਆ ਬਹੁਤ ਹੀ ਬਹੁਤ ਸ਼ਲਾਘਾਯੋਗ ਆ ਮਤਲਬ ਸਾਰੀ ਕਮਿਊਨਿਟੀ ਤੁਹਾਨੂੰ ਸਲੂਟ ਕਰਦੀ ਹੈ ਮਿਹਰਬਾਨੀ ਜੀ ਮਿਹਰਬਾਨੀ ਜੀ ਅੱਛਾ ਬੜੇ ਸਾਹਿਬ ਜਿਹੜੀ ਇੱਕ ਗੱਲ ਇਹ ਹੈ ਕਿ ਜਦੋਂ ਆਪਾਂ ਬੱਚਿਆਂ ਦੇ ਲਈ ਖਾਸ ਤੌਰ 'ਤੇ ਤੁਸੀਂ ਉਹਨਾਂ ਨੂੰ ਹਮੇਸ਼ਾ ਇਨਕਰੇਜ ਵੀ ਕਰਦੇ ਰਹਿੰਦੇ ਹੋ ਬਿਫੋਰ ਕਿ ਆਪਾਂ ਅਗਲੀ ਕਾਲ 'ਤੇ ਚੱਲੀਏ ਤੁਹਾਨੂੰ ਕਦੀ ਇਸ ਤਰ੍ਹਾਂ ਜਿਹੜੇ ਜਦੋਂ ਅਲੱਗ ਅਲੱਗ ਦੇਸ਼ਾਂ ਦੇ ਵਿੱਚ ਜਾਂਦੇ ਹੋ ਅਤੇ ਜਿਹੜੇ ਆਪਾਂ ਅੱਗੇ ਵੀ ਆਫ ਦੀ ਈਅਰ ਵੀ ਚਲੋ ਜਦੋਂ ਕਿਤੇ ਪਰਸਨਲੀ ਵੀ ਗੱਲ ਹੁੰਦੀ ਤਾਂ ਤੁਸੀਂ ਖੁਦ ਇਹ ਗੱਲ ਕਹਿੰਦੇ ਹੁੰਦੇ ਹੋ ਕਿ ਤੁਸੀਂ ਇੱਕ ਤਰ੍ਹਾਂ ਦੇ ਨਾਲ ਤੁਹਾਨੂੰ ਸਟਾਰ ਦੀ ਤਰ੍ਹਾਂ ਟ੍ਰੀਟ ਕਰਦੇ ਆ ਬੇਸ਼ੱਕ ਤੁਸੀਂ ਸਿਰਫ ਇੱਕ ਉਹਨਾਂ ਸਟਾਰਸ ਦੇ ਫੈਨ ਦੇ ਰੂਪ ਦੇ ਵਿੱਚ ਹੀ ਆਪਣੇ ਆਪ ਨੂੰ ਇਸ ਤਰ੍ਹਾਂ ਕੈਰੀ ਕੀਤਾ ਅਤੇ ਲੋਕਾਂ ਨੂੰ ਲੱਗਦਾ ਕਿ ਇੱਕ ਕਹਿ ਲਈਏ ਕਿ ਤੁਸੀਂ ਐਂਬੈਸਡਰ ਦੀ ਤਰ੍ਹਾਂ ਬਿਹੇਵ ਕਰ ਲੱਗਦੇ ਆ ਕਿ ਲੋਕਾਂ ਨੂੰ ਕਿ ਵੀ ਤੁਸੀਂ ਤਾਂ ਇਸ ਸਪੋਰਟਸ ਦੇ ਇਸ ਗੇਮ ਦੇ ਇਸ ਬਾਸਕਿਟਬਾਲ ਦੇ ਇੱਕ ਐਂਬੈਸਡਰ ਦੀ ਤਰ੍ਹਾਂ ਉਹਨਾਂ ਨੂੰ ਲੱਗਦੇ ਹੋ ਬਿਲਕੁਲ ਮੈਨੂੰ ਇੰਨਾ ਪਿਆਰ ਮਿਲਦਾ ਮੈਂ ਮਿਲਵਾਕੀ ਜਾਵਾਂ ਨਿਊਯਾਰਕ ਜਾਵਾਂ ਫਿਲਾਡੈਲਫੀਆ ਜਾ ਫਿਲਾਡੈਲਫੀਆ ਇੱਕ ਐਸਾ ਦਾ ਸ਼ਹਿਰ ਹੈ ਜਿੱਥੇ ਕਿ ਆਪਣੀ ਟੀਮ ਤੋਂ ਇਲਾਵਾ ਉਹ ਬਾਕੀਆਂ ਨੂੰ ਪਿਆਰ ਨਹੀਂ ਕਰਦੇ ਉਹ ਇੰਨੇ ਸਖਤ ਨੇ ਫੈਨ ਉੱਤੇ ਦੇ ਉਹ ਤੁਹਾਡੇ ਉੱਤੇ ਦੁੱਖ ਵੀ ਦਿੰਦੇ ਨੇ ਫਿਲਾਡੈਲਫੀਆ ਦੇ ਫੈਨ ਪਰ ਮੈਂ ਇਹ ਗੱਲ ਦੱਸਾਂ ਮੈਂ ਜਦੋਂ ਉੱਥੇ ਜਾਂਦਾ ਮੈਨੂੰ 200-300 ਬੰਦਾ ਲਾਈਨ ਵਿੱਚ ਲੱਗ ਗਏ ਜੱਫੀਆਂ ਪਾ ਕੇ ਫੋਟੋ ਖਿਚਵਾਉਂਦਾ ਹੈ ਮੈਨੂੰ ਉੱਥੇ ਦੇ ਫਿਲਾਡੈਲਫੀਆ ਦੀ ਮੈਨੇਜਮੈਂਟ ਨੇ ਵੀ ਕਿਹਾ ਕਿ ਯਾਰ ਇਹ ਤੇ ਪਹਿਲੀ ਵਾਰ ਦੇਖਿਆ ਕਿ ਕਿਸੇ ਬਾਹਰਲੇ ਫੈਨ ਨੂੰ ਇੰਨਾ ਪਿਆਰ ਮਿਲ ਰਿਹਾ ਵੇ ਔਰ ਮੈਨੂੰ ਜਦੋਂ ਮੈਂ ਓਕਲੈਂਡ ਸਾਹ ਚੈਂਪੀਅਨਸ਼ਿਪ ਵੇਲੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਦੋਂ ਮੈਂ ਓਕਲੈਂਡ ਸਾਹ ਚੈਂਪੀਅਨਸ਼ਿਪ ਦੇ ਗੋਲਡਨ ਸਟੇਟ ਦੇ ਨਾਲ ਮੈਨੂੰ ਲੋਕੀ ਖਾਣਾ ਵੀ ਖਿਲਾਉਂਦੇ ਸਨ ਰੈਸਟੋਰੈਂਟ ਵਿੱਚ ਪੈਸੇ ਵੀ ਨਹੀਂ ਲੈਂਦੇ ਸਨ ਕਾਫੀਆਂ ਵੀ ਪਿਲਾਉਂਦੇ ਸਨ ਇੰਨਾ ਕਿ ਇੰਨਾ ਮੈਨੂੰ ਆਪਣੇ ਘਰ ਕਹਿੰਦੇ ਸਨ ਹੋਟਲ ਵਿੱਚ ਨਾ ਰਹਿ ਸਾਡੇ ਕੋਲ ਰਹਿ ਮਤਲਬ ਦੀਜ਼ ਆਰ ਦਾ ਪੀਪਲ ਇਹ ਦੇਖੋ ਕਿ ਆਪਣਾ ਇਹ ਸਭ ਮੈਂ ਸਮਝਦਾ ਕਿ ਗੁਰੂ ਮਹਾਰਾਜ ਨੇ ਮੈਨੂੰ ਦਸਤਾਰ ਦੀ ਕਾਰਨ ਆ ਮੇਰੀ ਚੜ੍ਹਦੀ ਕਲਾ ਜਿਹੜੀ ਹੈ ਦਸਤਾਰ ਕਰ ਗਈ ਹੈ ਦਸਤਾਰ ਦੀ ਪਛਾਣ ਕਰਕੇ ਹੈ ਕਿ ਮੈਂ ਜਿੱਥੇ ਜਾਣਾ ਉਹ ਮੈਨੂੰ ਪਛਾਣ ਕਰਕੇ ਮੇਰੇ ਕਰਕੇ ਕਈ ਲੋਕ ਹੋਰ ਵੀ ਜਿਹੜੇ ਮੇਰੇ ਦੋਸਤ ਨੇ ਉਹ ਕਹਿੰਦੇ ਨੇ ਜਦੋਂ ਅਸੀਂ ਜਾਂਦੇ ਹਾਂ ਮੇਰਾ ਦੋਸਤ ਉਹਨੇ ਪਿੱਛੇ 2 ਸਾਲ ਪਹਿਲਾਂ ਫਰਾਂਸ ਗਿਆ ਸੀ ਤੇ ਕਹਿੰਦਾ ਕਿ ਮੈਂ ਫਰਾਂਸ ਪੈਰਿਸ ਵਿੱਚ ਸਾਂ ਤੇ ਮੇਰੇ ਕੋਲ 3-4 ਫਰਾਂਸੀ ਨੱਸ ਕੇ ਆਏ ਤੇ ਕਹਿੰਦੇ ਨੇ ਤੂੰ ਸੁਪਰ ਫੈਨ ਹੈ ਉਹਨਾਂ ਨੇ ਮੇਰੇ ਨਾਲ ਫੋਟੋ ਖਿਚਵਾਈ ਮੈਂ ਵੀ ਕਹਿੰਦਾ ਉਹਨੂੰ ਕਹਿ ਦਿੱਤਾ ਹਾਂ ਮੈਂ ਸੁਪਰ ਫੈਨ ਹਾਂ ਮੈਂ ਵੀ ਫੋਟੋਆਂ ਖਿਚਵਾ ਲਈਆਂ ਸੋ ਮੈਂ ਕਹਿੰਦਾ ਕਿ ਚੰਗੀ ਗੱਲ ਹੈ ਸਰ ਮੈਂ ਬਸ ਦੋ ਕਾਲਸ ਲੈ ਕੇ ਫਿਰ ਤੁਹਾਡੇ ਤੋਂ ਇਜਾਜ਼ਤ ਲੈਣੇ ਜੀ ਹਾਂਜੀ ਨੈਕ
हाँ जी भाई साहब, सत श्री अकाल। सत श्री अकाल जी। ये बाबूजी पूरे इंडिया के लिए बहुत फख्र की बात है बाबूजी, पंजाब के लिए तो है ही है लेकिन इंडिया के लिए बहुत फख्र की बात है। बहुत बहुत मुबारक है भाई साहब। सर मेहरबानी सर, यस यू आर राइट, इट्स फॉर एवरी इंडियन एंड फॉर एवरी ह्यूमैनिटेरियन, देयर इज ए इट्स ए मैटर ऑफ प्राइड फॉर ऑल ऑफ अस। शुक्रिया सर, शुक्रिया। मैं सबको लेके साथ में ये हॉल ऑफ फेम में गया हूँ। जी जी जी, शुक्रिया जी। बलराज जी नेक्स्ट कॉलर ने, लास्ट कॉल होएगी जी। हाँ जी बलराज जी, तुम आते रहो। परमात्मा थानू हमेशा चढ़दी कला रखे, तुहाडा शरीर धक्का रखे सच्चे पातशाह। मैं यही बेनती करदा जी, थानू मैं सलूट मारदा, तुसी इन्ने वधिया काम करदे हो, वर्ल्ड लेवल ते उपर तुहाडी जय जयकार हो रही है। थैंक यू वेरी मच जी। बहुत शुक्रिया सर, बहुत शुक्रिया जी। सो दोस्तों होर असीं हुण कॉल्स नहीं लवेंगे, एक लास्ट कॉल लैके तो फिर समाप्त करते हैं। कुलदीप सिंह ने जी नेक्स्ट कॉलर। हाँ जी सत श्री अकाल भाजी। सत श्री अकाल जी। सत श्री अकाल पाड़िया साहब, पाड़िया साहब सत श्री अकाल जी। सत श्री अकाल, सत श्री अकाल कुलदीप जी। सत श्री अकाल जी। मैं अपने आप नूं मैं माण महसूस करदा कि सिख कम्यूनिटी इत्थे तक पहुंच गई आ। बहुत मेहरबानी जी, थैंक यू सो मच। दोस्तों होर हुण असीं कॉल नहीं लवांगे ते पाड़ी साहब बहुत बहुत मुबारकबाद एक बार फिर, ते सारे पंजाबियों लई, सारे भारतीयों दे लई, सारी ह्यूमैनिटी दे लई, जिवें आपां तुसीं भी गल कीती है, ये जिहड़ा अचीवमेंट्स हुंदियां ने, मैं हमेशा अगे भी गल करी दी आ वी कई वार तां हुंदा कि एक छोटी जिही जिहड़ी कहिंदे हुंदे आ एक किसी वल्लों सिफत की जाना जां किसी वल्लों शाबाश दे देना ही उही माणनी हुंदी कई वार, पर जदों इस लैवल दे उपर तुहानू रैकग्नेशन मिल रही होवे तां डैफिनेटली उहदे लई सानू सारयां दा सिर उच्चा होना चाहीदा। बेशक दुबारा फिर इस गल नूं लैके कि कई वारी असीं किसी ना किसी रूप दे विच कोई डिफरेंट ओपीनियनस भी हुंदे ने किसी दे, कोई चंगा माड़ा हर तरह का माहौल माहौल जिहड़ा जी सानू जिंदगी दे विच लंघना पैंदा, आपां इह सारियां चीज़ां नूं नाल दी नाल कैरी करदे होए अज भी मैं उसे प्राउड दे नाल, उसे माण दे नाल अपने इस माध्यम के जरिए उन्होंने भाईचारे साढ़े सारे लोगों को शुभकामनावां मुबारकबाद, तो एक एक जी चिणग होंगी है जो जी इनकरेजमेंट होंगी है वह पहुँचती करन के लिए अपने आप में भी समझदा कि असी भी लकी हाँ कि असी इस गलबात करन के लिए साढ़े प्लेटफॉर्म्स में इस्तेमाल कर रहे हैं। बहुत मेहरबानी सर, थैंक यू सो मच। तो कुछ होर खीर च कहना हो तो फिर तुहाडे तों इजाजत लैणी। थैंक यू वेरी मच। मैं बाद कम्यूनिटी का और सारयां दा सुनन वालयां दा और तुहाडा खास तौर ते जदों भी कोई ऐसा मौका हुंदा तुसी मैनूं जरूर कॉल करदे हो और मैं हाजिर हुंदा वां तुहाडे लई हमेशा, और अग्गे भी कदी भी तुसी किसी बारे इहदे बारे गल करनी होए, किसी होर स्पोर्ट्स बास्केटबॉल पासे गल करनी होए तां मैं तुहाडे लई हाजिर होवांगा। अखीर विच मैं कहांगा इह तुहाडियां जिहड़ियां अरदासां ने, तुहाडा प्यार है और कृपा अकाल की भई जीत मेरी करके मैं फतेह बुलाना। बहुत शुक्रिया सर, वाहेगुरु जी का खालसा वाहेगुरु जी की फतेह जी। शुक्रिया जी, बहुत मेहरबानी सर। दोस्तों ये सन नैब पार्टियां हो रही सुपर फैन जिहड़े कि हॉल ऑफ फेम दे विच जिन्हां नूं एक खास तरह की रैकग्नेशन इस वेले मिली है जिहदे बारे च असीं गल कर रहे सी। गुरशीन तुसीं अपने क्लोजिंग रिमार्क्स देने हुण। जी बिल्कुल, डेफिनेटली मतलब सानू भी एक तरीके ना इंस्पिरेशन मिलती है कि असी भी अगे वधीए, अपनी कम्यूनिटी का नाम रोशन करिए ते उना दे लेवल तक यू नो पहुंचने की कोशिश करिए। अगर आप हुण तो स्टार्ट करते हैं अपने पैशन नू लैके, अपने ड्रीम्स नू लैके, तो डेफिनेटली असी भी बहुत आने वाले टाइम च बहुत कुछ अचीव कर सकते हैं। वेरी गुड, बहुत मेहरबानी गुरशीन, थैंक यू सो मच। तो आप थोड़ी देर तक अपने अगले सैगमेंट के नाल जुड़ांगे, प्रोग्राम हरजिंदर गिल शो, समय इस वेले 2:48 कुछ संदेश ते फिर उस तो बाद दोबारा वापस आने हैं। इश्तिहार है तो व्यापार है, अपना बिजनेस प्रमोट करने लिए संपर्क करो 6947400088 6474006862 जी मीडिया ग्रुप। यू आर लिस्निंग टू द हरजिंदर गिल शो राम्स पंजाबी ओनली ऑन 1350 AM। For all our latest updates, please subscribe G Media Group YouTube channel and press the bell icon.